45 लाख रुपए या उम्र भर की जेल। सऊदी अरब गया एक पंजाबी शख्स उत्थे बुरा फस गया है, जो कि 11 साल तो उत्थे है, ना तो घरदियां नाल संपर्क हो पा रहा है ते ना ही वो वापस आ पा रहा है, क्योंकि इस शख्स के उत्ते सऊदी अरब दे विच चोरी का इल्जाम लगा है, जिस करके उसनु जेल की सजा भी कटनी पई है। 5 साल की सजा सुनाई गई ते 5 साल तो वो जेल च सी, पर सजा पूरी होने तो बाद भी उसनु रिहा नहीं किया गया, सगों परिवार तो मांग की जा रही है पैसों की। 45 लाख रुपए ना दिते गए तो उन्होंने ये पुत हमेशा लिए जेल च ही सड़ेगा, जिस करके परिवार हुन तरले लै रहा है कि किसी तरह उन्होंने पुत नु वापस लिया जाए। दरअसल इस शख्स के 2 बच्चे भी ने, पत्नी भी है ते मापे भी गुहार लगा रहे ने मदद दी कि उन्होंने परिवार की मदद की जाए, पुत नु वापस लिया दे विच कोई भी उन्हां दी सुनवाई नहीं कर रहा, जिस लई ओह हुण राजनीतिक आगुआं दे अगे भी तरले लै रहे ने। सुखजिंदर रंधावा नु ए अपील की गई है कि उन्हां दे पुत नु जल्द तो जल्द वापस लिया जाए, क्योंकि ये परिवार जिस तरह के हालात च रहा है 45 लाख रुपए नहीं भर सकता है। दरअसल प्रेम पाल जो कि 2013 सऊदी अरब च गया सी चंगे भविख लई, उत्थे ड्राइवरी दा काम करदा सी, ट्रक चलाउंदा सी, पर इसे विचाले अपने एक दोस्त दे नाल उसते चोरी दा इल्जाम लग गया। उसका दोस्त तां वापस भारत परत आया, पर यह शख्स उत्थे बुरी तरह फस गया। 11 साल हो चुके ने यह शख्स उत्थे फसिया होया, 5 साल की सजा सुनाई गई सी जो पूरी हो चुकी है, पर फिर भी इसनु रिहा नहीं किया गया। उल्टा इस नौजवान दे परिवार तो 45 लाख रुपए की मांग की जा रही है, ते जेकर ना भरे गए तो उन्होंने पुत हमेशा लिए जेल च ही रह जाएगा। दस दिए कि गुरदासपुर के पिंड किला नथू सिंह का यह मामला है, जिथों की एक परिवार का यह रहने वाला प्रेम पाल जो रोजी रोटी लिए चंगे भविख लिए 2013 सऊदी अरब चला गया सी, उत्थे ही ट्रक ड्राइवरी करदिया होया इस दे नाल एक दोस्त सी, जिन्हा दोनों ते चोरी का केस पिया। हुण 5 साल की सजा भी कट चुका है इस शख्स, पर उसनु रिहाई नहीं मिल रही, जिस करके वह तरले लै रहा है ते इधर पंजाब दे विच बैठा परिवार भी मदद की गुहार लगा रहा है, क्योंकि उन्होंने कोल पैसे नहीं है, जबकि सऊदी अरब की सरकार 45 लाख रुपए मांग रही है उस शख्स की रिहाई दे लई। सो परिवार का कहना है कि इन्ने पैसे नहीं चुका सकते, जिसलिए वह राजनीतिक आगुआं दे अगे सरकारां दे अगे गुहार लगा रहे ने, ते हुण नवे बने MP सुखजिंदर रंधावा नूं गुहार लगाई गई है कि उन्हां दी मदद कीती जाए। ते इह ना बाहर गए कि 2013 विच, ते इह थोड़े कु चिर बाद ही मतलब कि फस गए 2-3 महीनों बाद चोरी दे केस च, ते जिन्हें कीती है ना वह वापस आ गया दा, ते इहनूं इह फसिया गया है, ਇਹ ਫਸਿਆ ਗਿਆ ਤੇ ਅਸੀਂ ਮਤਲਬ ਕਿ ਸਊਦੀ ਅਰਬ ਗਿਆ ਜੱਦਾ ਸ਼ਹਿਰ ਵਿੱਚ, ਕੱਲ ਕੰਮ ਕਰਦੇ ਸੀ, ਉੱਥੇ ਡਰਾਈਵਰੀ ਕਰਦੇ ਸੀਗੇ, 2 ਮਹੀਨੇ ਕੀਤੀ ਆ ਤੇ ਫਿਰ ਫਸਿਆ ਗਿਆ ਆ, ਤੇ ਅਸੀਂ ਮਤਲਬ ਕਿ ਸਾਰਿਆਂ ਅੱਗੇ ਮਿੰਨਤਾਂ ਮੁੰਨਤਾਂ ਕੀਤੀਆਂ ਨੇ, ਭਗਵੰਤ ਮਾਨ ਨੂੰ ਵੀ ਕਿਹਾ, ਧਾਰੀਵਾਲ ਵਾਲੇ ਨੂੰ, ਸਰਬਜੀਤ ਨੂੰ, ਤੇ 2-3 ਜਣਿਆਂ ਹੋਰ ਨੂੰ ਕਿਹਾ, ਕਿਸੇ ਨੇ ਸੁਣਾਈ ਨਹੀਂ ਕੀਤੀ ਹੈਗੀ, ਤੇ ਅਸੀਂ ਹੁਣ ਕਿੱਦਾਂ ਗੁਜ਼ਾਰਾ ਕਰਨਾ ਆ, ਮਿਹਨਤ ਕਰ ਕਰਕੇ ਨਿਆਣੇ ਪਾਲੇ ਆ, 9-11 ਸਾਲ ਹੋ ਗਏ ਆ ਫਸੇ ਨੂੰ, ਤੇ ਅਸੀਂ ਕਿਵੇਂ, ਹਾਂਜੀ ਸਜ਼ਾ ਹੋ ਗਈ ਹੈ ਪੂਰੀ, ਅਤੇ ਉਹਨਾਂ ਨੇ ਸਾਨੂੰ ਫਾਈਨ ਪਾਇਆ ਹੈ 45 ਲੱਖ ਰੁਪਈਆ, ਅਤੇ ਅਸੀਂ ਹੁਣ ਕਿੱਥੋਂ ਦੇਣਾ ਆ, ਗਰੀਬੀ ਵਿੱਚ ਤਾਂ ਆਪਾਂ ਮਤਲਬ ਕਿ ਰਹਿਣ ਡੇ ਹਾਂ, ਅਤੇ ਇੰਨੇ ਪੈਸੇ ਆਪਾਂ ਕਿੱਦਾਂ ਭਰਨੇ ਆ। ਸਜ਼ਾ ਪੂਰੀ ਹੋਈ ਨਹੀਂ, ਚਲੋ ਗਿਆ, ਸਜ਼ਾ ਪੂਰੀ ਹੋਏ ਨੂੰ 1.5 ਸਾਲ ਹੋ ਹੀ ਗਿਆ ਆ, ਹੁਣ 10 ਸਾਲ ਹੋ ਗਏ ਸਜ਼ਾ ਨੂੰ,
ਤੇ ਸਾਲ ਹੋ ਗਿਆ ਉਦਾਂ ਦੇ ਹੁਣ, ਤੇ ਮਤਲਬ ਕੰਪਨੀ ਵਾਲੇ ਛੱਡਦੇ ਨਹੀਂ ਪਏ ਇਹਦੇ। ਕੀ ਕਹਿੰਦੇ ਕੰਪਨੀ ਵਾਲੇ? ਕੰਪਨੀ ਵਾਲੇ ਕਹਿੰਦੇ ਪੈਸੇ ਭਰੋ ਅਤੇ ਬੰਦਾ ਤੁਹਾਡਾ ਮਤਲਬ ਕਿ ਭੇਜ ਦਿੰਦੇ ਹਾਂ, ਕੱਲ੍ਹ ਹੀ ਭੇਜ ਦਿੰਦੇ ਹਾਂ, ਅਤੇ ਅਸੀਂ ਇੰਨੇ ਪੈਸੇ ਕਿੱਥੋਂ ਮਤਲਬ ਕਿ ਦੇਣੇ ਆ, ਮਿਹਨਤ ਕਰ ਕਰਕੇ ਤਾਂ ਨਿਆਣੇ ਪਾਲੇ ਆ। ਅਸੀਂ ਕਹਿੰਦੇ ਹਾਂ ਵੀ ਚੱਲ ਸਰਕਾਰ ਸਾਨੂੰ ਮਤਲਬ ਕਿ ਅੱਜ ਬੰਦਾ ਲੈ ਆਵੇ, ਸਾਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਬੰਦਾ ਲੈ ਆਵੇ ਘਰ ਵਾਪਸ। ਹਾਂਜੀ, ਕਿੱਥੇ ਫੜਿਆ ਗਿਆ ਜੀ? ਚੋਰੀ ਦੇ ਕੇਸ ਵਿੱਚ ਹੀ। ਕੀ ਚੋਰੀ ਕੀਤਾ? ਕਿ ਆਹ ਟਰੱਕ ਟਰੁੱਕ ਦਾ ਹੀ ਮਾਲ ਹੀਗਾ। ਕੁਲਦੀਪ ਸਿੰਘ ਪ੍ਰੇਮਪਾਲ ਮੇਰਾ ਤਾਇਆ ਜੀ ਦਾ ਲੜਕਾ, ਉਹ ਅੱਜ ਤੋਂ 2 ਸਾਲ 11 ਸਾਲ ਪਹਿਲੇ ਸਾਊਦੀ ਅਰਬ ਗਿਆ ਸੀ। 2 ਸਾਲ ਦਾ ਵੀਜ਼ਾ ਸੀ, ਵੀਜ਼ਾ ਖਤਮ ਹੋਣਾ ਸੀ, ਉਹ ਚੋਰੀ ਦੇ ਕੇਸ ਵਿੱਚ ਫੜੇ ਗਏ। 5 ਸਾਲ ਦੀ ਸਜ਼ਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਗਿਆ, ਰਿਹਾਅ ਨਹੀਂ ਕੀਤਾ ਗਿਆ। ਫਿਰ ਉਹਨਾਂ ਫਿਰ ਉਹਨੂੰ ਫਾਈਨ ਪਾ ਤਾ 45 ਲੱਖ ਰੁਪਈਆ। 45 ਲੱਖ ਰੁਪਇਆ ਸਰ ਅਸੀਂ ਕਿੱਥੋਂ ਭਰਨਾ? ਨਿੱਕੇ ਨਿੱਕੇ ਬੱਚੇ ਨੇ ਉਹਨਾਂ ਦੇ, ਉਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਣ ਰਿਹਾ ਵਾ, ਇਹਨਾਂ ਦਾ ਕਿੱਦਾਂ ਇਹਨਾਂ ਗੁਜ਼ਾਰਾ ਕਰਨਾ ਵਾ? ਇਹਨਾਂ ਨੂੰ ਸਰਕਾਰ ਅੱਗੇ ਇਹੋ ਬੇਨਤੀ ਹੈ, ਹਰਜਿੰਦਰ ਸਿੰਘ ਸੁਖਜਿੰਦਰ ਸਿੰਘ ਦਾ ਆ ਕੇ ਇਹੋ ਬੇਨਤੀ ਆ ਕਿ ਇਹਨੂੰ ਰਿਹਾਅ ਕੀਤਾ ਜਾਵੇ। ਭਾਅ ਜੀ ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ? ਜੇ ਨਵੇਂ ਬਣੇ ਐਮ ਪੀ ਹੈ ਸੁਖਜਿੰਦਰ ਸਿੰਘ ਦਾ ਵਾ, ਉਹਨਾਂ ਅੱਗੇ ਇਹੋ ਹੱਥ ਜੋੜ ਲਿਆ ਬੇਨਤੀ ਵੀ ਸਾਡਾ ਸਾਡੇ ਭਾਈ ਨੂੰ ਇੱਥੇ ਲਿਆਂਦਾ ਜਾਵੇ ਸਾਊਦੀ ਅਰਬ ਵਿੱਚ ਨੇ। ਕਦੋਂ ਫੜੇ ਗਏ ਅਤੇ ਕੱਚ ਫੜੇ ਗਏ ਜੀ? ਇਹ ਚੋਰੀ ਦੇ ਕੇਸ ਵਿੱਚ ਫੜੇ ਗਏ ਸੀ। ਕੀ ਚੋਰੀ ਕੀਤਾ? ਚੋਰੀ ਟਰੱਕ ਦੇ ਮਾਲ ਸੀ ਕੋਈ, ਉਹ ਚੋਰੀ ਕੀਤਾ ਗਾ। ਹਾਂਜੀ, ਚੋਰੀ ਕਿਹਨੇ ਕੀਤਾ ਸੀ? ਚੋਰੀ ਕਿਸੇ ਨੇ ਕੀਤਾ, ਉਹ ਕਲੇਮ ਸਾਰਾ ਇਹਨਾਂ 'ਤੇ ਪੈ ਗਿਆ। ਉਹ ਕੰਪਨੀ ਕੀ ਕਹਿੰਦੀ? ਕੰਪਨੀ ਕਹਿੰਦੀ ਵੀ 45 ਲੱਖ ਭਰੋ ਭਰੋ ਅਤੇ ਉਹਦੇ ਬਾਅਦ ਛੱਡਾਂਗੇ। ਸਾਡੇ ਨੂੰ ਸਾਡੇ ਨੂੰ ਬੱਚਿਆਂ ਦੀ ਗੱਲਬਾਤ ਹੋਈ, ਹੁਣ ਇਹਦਾ ਗੱਲ ਕਿੱਥੇ ਕਿੱਥੇ ਨਹੀਂ ਹੈ ਸੂਟ? ਇਹ ਜੱਦਾ ਜਾਂ ਸਾਊਦੀ ਜੱਦਾ ਸ਼ਹਿਰ ਜੋ ਉੱਥੇ ਜੇਲ੍ਹ 'ਚ ਬੰਦੇ? ਹਾਂਜੀ, ਜੇਲ੍ਹ 'ਚ ਬੰਦ ਆ। ਅਲ ਬਾਦਲ ਕੰਪਨੀ ਜਿਹਨੇ ਉਹਨਾਂ 'ਤੇ ਕੇਸ ਕੀਤਾ ਤਾ।